वर्कशाप का साढ़े पिंड मशीनां आईयां कोई 10-12 इंच नाल। अच्छा अच्छा मशीनां चला के चेक कीतियां अच्छा ते उतरा बिल्कुल बरीक सी इस मशीन का। ठीक है मशीन चलती भी ठीक है, ट्रैक्टर भी बिल्कुल सही चलता है। ठीक है असीं उत्थों देख के आए हैं। अस्सलाम वालेकुम जी। ये देखें जी, ये जनाब न्यू मॉडल है साइलेज मशीन का। ये चैन लगा हुआ है इसका, ये सारा स्टील का माल लगा हुआ है, स्टील की गिलहरियाँ हैं इम्पोर्टेड। ये वैसे है छोटी लेकिन मॉडल बड़े चल से चाली है। इसके जो अंदर का निज़ाम है वो ये इस तरह का है। तो केड़े पिंड जाने हैं? तोबा टेक सिंह तो आए हैं 284 रजान। अच्छा अच्छा, तो की पसंद आई है, किस तरह तुहानू पता लगा इत्थे वर्कशाप का? वर्कशाप का साढ़े पिंड मशीनां आईयां कोई 10-12 इंच नाल।
ਅੱਛਾ ਅੱਛਾ ਮਸ਼ੀਨਾਂ ਚਲਾ ਕੇ ਚੈੱਕ ਕੀਤੀਆਂ ਅੱਛਾ ਤੇ ਉਤਰਾ ਬਿਲਕੁਲ ਬਰੀਕ ਸੀ ਇਸ ਮਸ਼ੀਨ ਦਾ। ਠੀਕ ਹੈ ਮਸ਼ੀਨ ਚੱਲਦੀ ਵੀ ਠੀਕ ਹੈ, ਟਰੈਕਟਰ ਵੀ ਬਿਲਕੁਲ ਸਹੀ ਚੱਲਦਾ ਹੈ। ਠੀਕ ਹੈ। ਅਸੀਂ ਉੱਥੋਂ ਦੇਖ ਕੇ ਆਏ ਹਾਂ ਮਸ਼ੀਨ। ਉਹ ਮੁਤਮਿਨ ਬੰਦੇ ਨੇ ਜਿਹੜੇ ਅੱਗੇ ਲੈ ਕੇ ਗਏ ਨੇ ਹਾਂਜੀ ਸਾਡੇ ਤੋਂ ਖਰੀਦ ਕੇ ਹਾਂਜੀ ਗਏ ਹਾਂਜੀ ਨੇ। ਮੋਤਮ ਨੇ, ਮੈਂ ਖੁਦ ਮਸ਼ੀਨ ਚਲਾ ਕੇ ਦੇਖੀ ਹੈ। ਅੱਛਾ। ਮਸ਼ੀਨ ਬਿਲਕੁਲ ਠੀਕ ਚੱਲ ਰਹੀ ਹੈ ਠੀਕ ਹੈ ਤੇ ਚਲਾ ਕੇ 2-3 ਸੀਜ਼ਨ ਚਲਾਈ ਹੈ ਫਿਰ ਆਏ ਮੈਂ। ਠੀਕ ਹੈ। ਇਹ ਤੁਹਾਨੂੰ ਛੋਟਾ ਮਾਡਲ ਦਿੱਤਾ ਹੈ ਅਸਾਂ ਜਿਹੜਾ ਨਾ ਜੀ, ਜਿਹੜਾ ਹਾਈਡ੍ਰੋਲਿਕ ਵਾਲਾ, ਜੀ ਜੀ ਇਹ ਅੱਗੇ ਮਾਡਲ ਤੋਂ ਜ਼ਿਆਦਾ ਕਿ ਹਾਂਜੀ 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 ਇਹ ਵੀ ਹੈ। ਦੂਏ ਟਾਇਰਾਂ ਵਾਲੇ ਵੀ ਗਏ ਨੇ, ਇਹ ਵੀ ਗਏ ਨੇ, ਲੇਕਿਨ ਸਾਨੂੰ ਇਹ ਜ਼ਿਆਦਾ ਪਸੰਦ ਸੀ। ਠੀਕ ਹੈ। ਚਲੋ ਅੱਲਾਹ ਤਾਲਾ ਖੈਰ ਕਰੇ, ਗੱਡੀ ਮਸ਼ੀਨ ਲੋਡ ਹੋ ਗਈ ਤੁਹਾਡੀ। ਹਾਂ ਅੱਲਾਹ ਤਾਲਾ ਇਹ ਠੀਕ ਚੱਲੇਗੀ ਤੁਹਾਡੀ ਮਸ਼ੀਨ ਜਿਹੜੀ। ਠੀਕ।